ਦੇਖੋ ਜੀ, ਅੱਜ ਇਹ ਠਾਠਾ ਮਾਰਦਾ ਇਕੱਠ ਕਾਂਗਰਸ ਪਾਰਟੀ ਦੀ ਪੁੱਠੀ ਗਿਣਤੀ ਦੀ ਸ਼ੁਰੂਆਤ ਦਾ ਸੰਕੇਤ ਦੇ ਰਿਹਾ। ਭਾਵੇਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਕੋਸ਼ਿਸ਼ ਕੀਤੀ ਗਈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਕਾਗਜ਼ ਇੱਥੇ ਰੱਦ ਕਰਾਏ ਜਾਣ, ਮਗਰ ਅਫਸਰਾਂ ਨੇ ਬੜਾ ਤਗੜਾ ਸਟੈਂਡ ਲੈਂਦਿਆਂ ਇਹ ਕਾਗਜ਼ ਨਹੀਂ ਰੱਦ ਹੋਣ ਦਿੱਤੇ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਭਾਵੇਂ ਅੱਜ ਪੰਜਾਬ 'ਚ ਜੋ ਮਾਹੌਲ ਬਣਿਆ ਕਿ 40% ਕਾਗਜ਼ ਉਡਾ ਦਿੱਤੇ ਗਏ ਆ, ਇਕੱਲਾ ਕਾਂਗਰਸ ਪਾਰਟੀ ਦਾ ਕਾਗਜ਼ ਰਹਿ ਗਿਆ ਬਗੈਰ ਮੁਕਾਬਲੇ ਤੋਂ। ਉਹਨਾਂ ਨੇ ਆਪਦੇ 40% ਕੈਂਡੀਡੇਟ ਜਿਤਾ ਲਏ ਆ। ਉੱਥੇ ਅਫਸਰਾਂ ਨੇ ਕਮਜ਼ੋਰੀ ਵਿਖਾਈ ਔਰ ਮੈਂ ਸਮਝਦਾ ਕਿ ਲੋਕ ਕਦੇ ਉਹਨਾਂ ਨੂੰ ਮਾਫ਼ ਨਹੀਂ ਕਰਨਗੇ, ਕਿਉਂਕਿ ਲੋਕਤੰਤਰ ਦਾ ਕਾਨ ਹੋਇਆ। ਡੈਮੋਕ੍ਰੇਸੀ ਨੂੰ ਬਚਾ ਕੇ ਰੱਖਣਾ, ਲੋਕਤੰਤਰ ਨੂੰ ਬਚਾ ਕੇ ਰੱਖਣਾ ਹਰ ਅਫਸਰ ਦੀ ਵੱਡੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਮਗਰ ਅੱਜ ਹਾਲਾਤ ਤੁਸੀਂ ਵੇਖ ਰਹੇ ਹੋ, ਮੋਗੇ 'ਚ 2 ਮਾਰ 'ਤੇ ਸਾਡੇ ਵਰਕਰ ਰੋਜ਼ ਕਿੱਥੇ, ਸੁਖਬੀਰ ਸਿੰਘ ਜੀ ਬਾਦਲ ਜਦ RO ਦੇ ਦਫ਼ਤਰ ਜਾ ਰਹੇ ਉੱਥੇ ਪਥਰਾਵ ਹੋ ਰਿਹਾ, ਕਿੱਥੇ ਕੁਛ ਹੋ ਰਿਹਾ, ਭਿੱਖੀ ਵਿੰਡ ਦੀਆਂ ਖਬਰਾਂ ਆਈਆਂ ਨੇ, ਜਿੱਥੇ ਸ਼ਰੇਆਮ ਜਦੋਂ ਵੈਪਨ ਜਮ੍ਹਾਂ ਹੋਣਾ ਚਾਹੀਦਾ ਉਹ ਵੈਪਨ ਜਮ੍ਹਾਂ ਨਹੀਂ, DC ਦੇ ਆਰਡਰ ਦੀ ਉਲੰਘਣਾ ਕਰਕੇ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਔਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਵਾਰਡ 'ਚ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦੇ ਲੋਕਾਂ ਨੂੰ ਜਾਂ ਬਾਬਾ ਦੀਪ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਦੇ ਲੋਕਾਂ ਨੂੰ ਕਾਂਗਰਸ ਦੇ ਉਮੀਦਵਾਰ ਸਮਝਦੇ ਆ ਕਿ ਇਹ ਵਕਾਊ ਲੋਕ ਨੇ। ਇਹ ਵਕਾਊ ਨਹੀਂ, ਇਹ ਗੈਰਤਮੰਦ ਲੋਕ ਨੇ, ਸ਼ਹਾਦਤ ਦੇਣ ਵਾਲੇ, ਸ਼ਹਾਦਤ ਦਾ ਸਤਿਕਾਰ ਕਰਨ ਵਾਲੇ ਲੋਕ ਹੈ। ਹੱਕ ਸੱਚ ਦੀ ਲੜਾਈ ਲੜਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਝੂਠੇ ਵਹਿਦੇ ਲੋਕਾਂ ਨਾਲ ਕੀਤੇ ਆ ਉਹਦਾ ਸਬਕ ਸਿਖਾਉਣ ਦਾ ਕੰਮ ਕਰਨਗੇ। ਭਾਵੇਂ ਉਹ ਨੌਕਰੀ ਦੀ ਗੱਲ ਹੈ, ਭਾਵੇਂ ਉਹ ਬਿਜਲੀ ਦੇ ਰੇਟ, ਅੱਜ ਪੰਜਾਬ 'ਚ ਸਭ ਤੋਂ ਮਹਿੰਗੀ ਬੱਤੀ ਆ 9 ਰੁਪਏ ਯੂਨਿਟ ਕਰਤਾ ਹੈ, ਭਾਵੇਂ ਉਹ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਨੇ, ਭਾਵੇਂ ਉਹ ਜਿਹੜੇ ਕਣਕਾਂ ਦੇ ਕਾਰਡ ਕੱਟੇ ਗਏ ਆ, ਭਾਵੇਂ ਪੈਨਸ਼ਨ ਹੈ, ਸ਼ਗਨ ਸਕੀਮ ਹੈ, ਸਾਰਿਆਂ ਦਾ ਹਿਸਾਬ ਕਾਂਗਰਸ ਤੋਂ ਬਰਾਬਰ ਕਰਨਗੀਆਂ। ਹਾਂਜੀ, ਦੇਖੋ ਫਰੀ ਐਂਡ ਫੇਅਰ ਇਲੈਕਸ਼ਨ ਹੁਣ ਤਾਂ ਲੋਕਾਂ ਦੇ ਸਿਰ 'ਤੇ ਜ਼ੋਰ 'ਤੇ ਹੀ ਹੈ। ਜਿਹੜਾ ਇਲੈਕਸ਼ਨ ਕਮਿਸ਼ਨ ਨੇ ਜਗਪਾਲ ਸੰਧੂ ਸਾਹਿਬ ਉਹ ਤਾਂ ਸੌਂ ਗਏ ਆ, ਉਹ ਤਾਂ ਸਮਝ ਹੀ ਨਹੀਂ ਰਹੇ ਕਿ ਕਿਸੇ ਤਰੀਕੇ ਨਾਲ ਫਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ। ਇਹ ਹਾਲਾਤ ਬਣ ਗਏ। ਦੇਖਿਆ ਜਾਵੇ ਜਿਹੜੇ ਪਰਿਵਾਰ ਪਹਿਲਾਂ ਕਾਂਗਰਸ ਪਾਰਟੀ ਦਾ ਜਿਹੜਾ ਪਰਿਵਾਰ ਨੂੰ ਜੋ ਕਿਸੇ ਨੂੰ ਵੀ ਸੀਟ ਨਹੀਂ ਦਿੱਤੀ ਗਈ ਤਾਂ ਉਹ ਮਠਾੜੂ ਸਾਹਿਬ ਨੇ ਦੱਸ ਹੀ ਦਿੱਤਾ ਹੈ ਕਿ 35 ਲੱਖ ਦੀ ਤਾਂ ਇਹਨਾਂ ਤੋਂ ਮੰਗ ਕੀਤੀ। ਦੇਖੋ ਕੁਲਵੰਤ ਸਿੰਘ ਸ਼ੀਹ ਸਾਹਿਬ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਬੋਲਡੀ ਅੱਜ ਉਹਨਾਂ ਦਾ ਕਾਕਾ ਨਹੀਂ ਇਸ ਦੁਨੀਆ 'ਚ ਰਿਹਾ, ਸਾਨੂੰ ਇਸ ਗੱਲ ਦਾ ਦੁੱਖ ਹੈ, ਮਗਰ ਉਹਨੂੰ 5 ਸਾਲ ਹੀ ਲੋਕਾਂ ਨੇ ਚੁਣਿਆ ਸੀ, ਹੱਕ ਉਹਨਾਂ ਦਾ ਬਣਦਾ ਸੀ, ਮਗਰ ਉਹਨਾਂ ਤੋਂ ਵੀ ਪੈਸੇ ਦੀ ਮੰਗ ਕੀਤੀ। ਮੈਨੂੰ ਆਪ ਉਹਨਾਂ ਨੇ ਇਹ ਦੱਸਿਆ ਜਦੋਂ ਮੈਂ ਉਹਨਾਂ ਦੇ ਘਰ ਗਿਆ, ਠੀਕ ਹੈ ਅੱਜ ਉਹਨਾਂ ਨੂੰ ਕਿਉਂਕਿ ਉਹਨਾਂ ਦੀ ਕੁਛ ਮਜਬੂਰੀਆਂ ਨੇ ਉਸ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ, ਜਦਕਿ ਉਹਨਾਂ ਦੀਆਂ ਬਾਹਾਂ ਬਣ ਕੇ ਕਾਂਗਰਸ ਪਾਰਟੀ ਨੂੰ ਉਹਨਾਂ ਨਾਲ ਖਲੋਣਾ ਚਾਹੀਦਾ ਸੀ। ਅਤੇ ਮੈਂ ਸਮਝਦਾ ਕਿ ਗੋਲਡੀ ਦੀ ਉਹਦਾ ਇਸ ਡੈਥ ਦਾ ਉਹਦਾ ਸਤਿਕਾਰ ਕਰਦੇ ਉਸ ਪਰਿਵਾਰ ਦਾ, ਮਗਰ ਅਫਸੋਸ ਨਾਲ ਕਹਿਣਾ ਪੈਂਦਾ ਇਹਨਾਂ ਨੇ ਆਪ ਮਠਾਰੂ ਸਾਹਿਬ ਨੇ ਦੱਸਿਆ ਕਿ ਬੋਲੀ ਲੱਗੀ ਆ ਟਿਕਟ ਦੀ, ਪੈਸੇ ਵਾਲੇ ਨੂੰ ਟਿਕਟ ਦਿੱਤੀ ਗਈ ਹੈ, ਔਰ ਇਹ ਮੈਸੇਜ ਦਿੱਤਾ ਜਾ ਰਿਹਾ ਕਿ ਕੰਮ ਕਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਪੁੱਛਣ ਦੀ ਲੋੜ ਨਹੀਂ, ਪੈਸੇ ਦੇ ਬਲ 'ਤੇ ਇਹ ਇਲੈਕਸ਼ਨ ਜਿੱਤੀ ਜਾਊਗੀ। ਅੰਮ੍ਰਿਤਸਰ ਦੇ ਲੋਕ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕ ਬਕਾਊ ਨਹੀਂ। ਦੇਖੋ ਅਸੀਂ ਲੋਕਤੰਤਰ ਨੂੰ ਬਚਾਉਣ ਵਾਸਤੇ ਲੜਾਈ ਲੜਾਂਗੇ। ਕਮਿਸ਼ਨਰ ਪੁਲਿਸ
ਤੇ ਡੀਸੀ ਸਾਹਿਬ ਨੂੰ ਇਨਸ਼ੋਰ ਕਰਨਾ ਚਾਹੀਦਾ ਫ੍ਰੀ ਐਂਡ ਫੇਅਰ ਇਲੈਕਸ਼ਨ। ਜੇ ਕੋਈ ਅਫਸਰ ਇਸ ਕੰਮ 'ਚ ਕੁਤਾਹੀ ਕਰੂਗਾ ਤੇ ਮੈਂ ਸਮਝਦਾ ਉਹ ਵੀ ਭਾਗੀਦਾਰ ਹੋਊਗਾ, ਕੱਲ੍ਹ 'ਚ ਉਸ 'ਤੇ ਗਾਜ ਡਿੱਗੂਗੀ, ਉਹਦੀ ਜ਼ਿੰਮੇਵਾਰੀ ਬਣੂਗੀ, ਕਿਉਂਕਿ ਲੋਕਤੰਤਰ ਦੇ ਘਾਣ 'ਚ ਉਹਦਾ ਵੱਡਾ ਯੋਗਦਾਨ ਰਿਹਾ।